सत श्रीकाल दोस्तों, बहुत बहुत स्वागत है जी तुहाडा देश भगत यूनिवर्सिटी कैंपस दे विच। दोस्तों अच्छ साडे कॉलेज दे विच आ रहे ने मिस पूजा जी अपनी फिल्म का प्रमोशन करन दे लई। सो असी मीडिया डिपार्टमेंट वालों उन्हां नूं जी आया ते वेलकम आखदे हां जी। सो दोस्तों कुछ ही समय बाद मिस पूजा ते उन्हां दी पूरी फिल्म पूजा किवें दी टीम साढ़े दरम्यान पहुँच रही है। सो सारे नूं मैं दरख्वास्त करदा कि इत्थे पहुँचो ते इस प्रोग्राम दे विच शामिल होवो ते मिस पूजा जी नाल करो मुलाकात ते आजो फिर चलिए जी पूजा किवें दा इह प्रमोशन देखण जो कि हो रहा देश भगत यूनिवर्सिटी दे विच। जदों दी जवान मुंडे पिंड दे शैताने हक मारदे ने पूजा किवें आ, ना कोई फतेह ना सलाम इक्को तकिया कलाम हक मारदे ने पूजा किवें आ, डुब जाने बेईमान वेख कच्च दा समान हक मारदे ने पूजा किवें आ। जदों दी जवान मुंडे पिंड दे शैताने हक मारदे ने पूजा किवें आ। सत श्री अकाल जी, मैं आ तुहाडी अपनी पूजा ते तुसी सुन रहे हो देश भगत रेडियो 107.8 एफएम आपकी आवाज। तो कैसी स्टोरी है प्लीज हमें आप थोड़ा इंट्रोड्यूस कर दें उसके बारे में। बिल्कुल जी, पूजा की मैं टाइटल सेज एक कुड़ी की कहानी है, यूके तो आई है, प्रॉपर्टी का कुछ सिलसिला है, वो बेच रही है। तीन साढ़े गभरू जवान हीरो ने तरुण खन्ना जी, साहिल राज, वो किवें लाइफ चाहते ने, बी एन शर्मा जी वो एडवोकेट है, वो किवें सच्चियां पढ़ाते हैं या पुठियां पढ़ाते हैं वो फिल्म देख के पता चलेगा। तो ज़्यादा मैं तुम्हें दस नहीं सकती, स्टोरी लीक हो जाएगी वो तुम आप देख सकते हो 22 मार्च को जिस दिन फिल्म रिलीज। ओके मैम, पंजाबी फिल्म तो तुम अपना लोहा मनवा ही चुके हो, सो हिंदी फिल्म में अभी तुम देख सकते हो फ्यूचर के। जी, एक पंजाबी कुड़ी हाँ मैं, बहुत सारिया लाइनस मैं ड्रॉ की हुई हैं, उस लाइन च रेंदे रेंदे जो पंजाबी जिम्मे बॉलीवुड कमाल कर रहे हैं, मैंने मौका मिलेगा तो मैं भी गाँगी। सॉन्ग्स तो काफ़ी सारे मैं ऑलरेडी कॉकटेल चाया हो रही पाँच छः बाद। बहुत बहुत अच्छा लगता है क्योंकि मैम जैसे उनके साथ काम करने में तो आई वाज वेरी प्रिविलेज्ड टू वर्क विद हर, शी इज अ वेरी नोन आर्टिस्ट इन पंजाब। बारे में बताएंगे कैसा हो रहा है आपका? आई एम सपोर्टिंग हर। ओके थैंक यू। आप यूं में चाप हूं बस आर्टिस्ट बाहर रस्ते जो आते जाते खाते पूजा, एक्सक्यूज मी, आर्टिस्ट आते जाते रस्ते खाते नहीं होते कभी, वाइफ माफ करी मंदिर रस्ते जी खाते आर्टिस्ट रस्ते खाते हैं Yeah.
ਮਾਤਾ ਅਕਸ਼ਾ ਗਰਲ ਪਾਵਰ ਜਿਹੜਾ ਮੁੰਡੇ ਦੇਸ਼ ਭਗਤ ਦੇ ਤੁਹਾਡੀ ਕੀ ਬਾਤ ਹੈ ਸੋ ਪੂਰਾ ਇੰਸਟੀਟਿਊਸ਼ਨ ਹੀ ਕਮਾਲ ਹੈ ਮੈਂ ਹਮੇਸ਼ਾ ਆਉਣਾ ਚਾਹੁੰਦੀ ਸੀ ਐਜ਼ ਯੂ ਆਲ ਨੋ ਮੇਰੀ ਸਿਸਟਰ ਮਨਿੰਦਰ ਇੱਥੇ ਲੈਕਚਰਾਰ ਸੀ ਸੋ ਬਹੁਤ ਤਾਰੀਫ ਕਰਦੀ ਸੀ ਕਿ ਬਹੁਤ ਅੱਛਾ ਗਰੁੱਪ ਹੈ ਸਾਰੇ ਸਟੂਡੈਂਟਸ ਬਹੁਤ ਐਜੂਕੇਟਿਡ ਨੇ ਵੈਲ ਡਿਸਿਪਲਿਨਡ ਨੇ ਤੇ ਪੜ੍ਹਦੇ ਨੇ ਤੇ ਮਸਤੀ ਵੀ ਕਰਦੇ ਨੇ अगेन गर्ल पावर डायरेक्टर सर सारे डिग्नेटरीज जो इतने बैठे हैं सारे लेक्चरर्स स्टूडेंट्स मैं सारे ना थैंक यू कर दिया तुम इन्ना प्यार दिता सीरियसली दसा एंट्री करते ही इन्ना चा चढ़ गया थैंक यू सो मच थैंक यू ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਮੈਂ ਤੁਹਾਡਾ ਆਪਣਾ ਸਾਹਿਲ ਜਿਸ ਨੂੰ ਤੁਸੀਂ ਪੀਟੀਸੀ ਪੰਜਾਬੀ ਦੇ ਉੱਤੇ ਦੇਖ ਚੁੱਕੇ ਹੋ ਐਂਕਰਿੰਗ ਕਰਦੇ ਹੋਏ ਧਿਆਨ ਵੀ ਰੱਖਣਾ ਪਹਿਲੀ ਵਾਰ ਕਦੋਂ ਆਇਆ ਸੀ ਜਦੋਂ ਪ੍ਰੀਤਮਪਾਲ ਜੀ ਪਰਫਾਰਮੈਂਸ ਦੇ ਨਾਲ ਸੀ ਪਿੱਛੇ ਟੈਸਟ ਦੇ ਵਿੱਚ ਉਦੋਂ ਆਇਆ ਸੀਗਾ ਸੋ ਇੱਕ ਗੱਲ ਮੈਂ ਕਹਿਣਾ ਚਾਹੂੰਗਾ ਤੁਹਾਡੇ ਕਰਾਊਡ ਦੇ ਬਾਰੇ ਤੇ ਨਾਲ ਹੀ ਨਾਲ ਕਰਨਵਾ ਜੀ ਦੀ ਤਾਲੀਆਂ ਮਾਰਦੇ ਹੋ ਹਾਂਜੀ ਯੈਸ ਆਲਰੇਡੀ ਦੋ ਫਿਲਮਾਂ ਕਰ ਚੁੱਕੇ ਨੇ ਹੁਣ ਪੂਜਾ ਕਿਹਾ ਹੈ ਕਰ ਰਹੇ ਨੇ ਬਟ ਰਿਕੀ ਰਿਕਸ ਜਿਨ੍ਹਾਂ ਨੇ ਪੀਪਣੀ ਗਾਣਾ ਗਾਇਆ ਪੀਪਣੀ ਗਾਣਾ ਤੁਸੀਂ ਸੁਣ ਰਹੇ ਹੋ ਇਹ ਇਹਨਾਂ ਦੀ ਆਵਾਜ਼ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਇੱਕ ਵਾਰੀ ਇਸ ਮੁੰਡੇ ਲਈ ਤਾਲੀਆਂ ਮਾਰ ਦਿਓ ਪਲੀਜ਼ ਯੈਸ ਸੋ ਹੁਣ ਅਸੀਂ ਸ਼ੁਰੂਆਤ ਕਰਾਂਗੇ ਪਰਫਾਰਮੈਂਸ ਤੋਂ ਇੱਕ ਡਾਂਸ ਪਰਫਾਰਮੈਂਸ ਜੋ ਕਿ ਪੀਪਣੀ ਦੇ ਉੱਤੇ ਕਰਾਂਗੇ ਸਪੂਜਾ ਜੀ ਪਲੀਜ਼ ਤਰੋ ਜੀ ਕੁਝ ਦਾ ਬੋਲਣਾ ਬੰਦਾ ਕੁੜੀਆਂ ਨੇ ਸਭ ਤੋਂ ਜ਼ਿਆਦਾ ਹੁਟੀ ਨਿਕਲਿਆ ਤੁਹਾਡੀ ਆਵਾਜ਼ ਇਹ ਮੈਮਰੀ ਮੇਰੀ ਲਾਈਫ ਵਿੱਚ ਹਮੇਸ਼ਾ ਰਹੇਗੀ ਜਿੱਥੇ ਆ ਕੇ ਹੋਇਆ ਉਹਦਾ ਕੋਈ ਦੂਜਾ ਕੰਪੈਰੀਜ਼ਨ ਨਹੀਂ ਨਾ ਫਿਰ ਪੀਪਣੀ ਆਓ ਜੀ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਦੋ ਲਾਈਨਾਂ ਲਾਈਵ ਜਿਹੜਾ ਗੀਤ ਚੱਲ ਰਿਹਾ ਪੀਪਣੀ ਟ੍ਰੈਕ ਸ਼ੇਗੀ ਜੇ ਬਹੁਤ ਸੋਹਣੀ ਹੈ ਮੇਰੇ ਲਈ ਮੈਂ ਪੀਤੀ ਇੰਗਲਿਸ਼ ਦਾਰੂ ਤੇਰੇ ਲਈ ਤੂੰ ਹੈ ਵੀ ਸ਼ਹਿਦੀ ਮੇਕਅਪ ਕਰਦੀ ਏ ਮੈਂ ਵੀ ਤਾਂ ਕੱਲੀ ਰਹਿੰਦਾ ਤੇਰੇ ਲਈ ਸੁਲੇ ਹਸੀਨਾ ਮੈਂ ਹੂੰ ਆਸ਼ਿਕ ਨਹੀਂ ਨਾ ਜਾਣੇ ਮੈਂ ਤਾਂ ਤੇਰੀ ਪੀਪਣੀ ਵਜਾ ਕੇ ਬੋਲੀ ਲੈ ਜਾਊਂਗਾ ਮੈਂ ਤਾਂ ਤੇਰੀ ਪੀਪਣੀ ਵਜਾ ਕੇ ਬੋਲੀ ਲੈ ਜਾਊਂਗਾ ਆਪਣੇ ਸ਼ਹਿਰ ਮੈਂ ਤਾਂ ਤੇਰੀ ਪੀਪਣੀ ਵਜਾ ਕੇ ਮੈਨੂੰ ਉਮੀਦ ਹੈ ਤੁਹਾਨੂੰ ਇਹ ਗੀਤ ਪਸੰਦ ਆਇਆ ਹੋਣਾ ਚੈਨਲ ਤੇ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਫਿਲਮ ਨੂੰ ਵੀ ਤੁਸੀਂ ਬਹੁਤ ਵਧੀਆ ਗਾਉਂਗੇ ਪੱਕਾ ਪਰ ਦੇਖਣ ਤੋਂ ਬਾਅਦ ਹਨਾ ਕੌਣ ਕੌਣ ਜਾਏਗਾ ਇੱਕ ਵਾਰ ਤਾੜੀ ਮਾਰ ਕੇ ਦੱਸੋ ਥੈਂਕ ਯੂ ਸੋ ਮੱਚ ਲਵ ਯੂ ਆਲ ਹੁਣ ਕਾ ਤੋਂ ਨਹੀਂ ਲੱਗਦਾ ਚਿੱਤ ਮਾਟਰ ਤੇ ਤੇਰਾ ਵੇ ਹੁਣ ਤਾਂ ਸਾਡੇ ਦਰਾ ਮੂਰਤੀ ਰੱਖਦਾ ਗੇੜਾ ਵੇ ਜੇ ਅੱਖੇ ਤਾੜਿਆ ਜੇ ਬੜਾ ਦਮ ਹੈ ਮਾਈਕ ਮੇਰੇ ਕੋਲ ਆਵਾਜ਼ ਤੁਹਾਡੀ ਜ਼ਿਆਦਾ ਆਈ ਜਾਂਦੀ ਹੈ ਲੀੜੇ ਤੋਂ ਬਹਾਨੇ ਮੈਂ ਵੀ ਆ ਜੂ ਮੋਟਰ ਤੇ ਲੀੜੇ ਤੋਂ ਬਹਾਨੇ ਮੈਂ ਲੀੜੇ ਤੋਂ ਬਹਾਨੇ ਮੈਂ ਵੀ ਲੀੜੇ ਤੋਂ ਬਹਾਨੇ ਮੈਂ ਵੀ ਕੀ ਬਾਤ ਹੈ ਮੈਂ ਤਾਂ ਸਮਝ ਗਈ ਸੀ ਮੈਂ ਹੀ ਚੰਗਾ ਗਾਨੀ ਹਾਂ
ਤੁਸੀਂ ਤਾਂ ਕਮਾਲ ਹੋ ਮੈਮ ਡਾਕਟਰਸ ਇੰਜੀਨੀਅਰਸ ਦੇ ਨਾਲ ਨਾ ਮੈਨੂੰ ਲੱਗਦਾ ਸਿੰਗਰ ਵੀ ਵਾਧੂ ਨਿਕਲ ਰਹੇ ਨੇ ਇੱਥੋਂ ਇੱਕ ਵਾਰ ਮੈਂ ਤਾਂ ਤਾੜੀਆਂ ਵਜਾਓ ਫਿਰ ਮੇਰੇ ਵੀਰੋ ਯਾਰ ਤੁਸੀਂ ਵੀ ਤਾੜੀਆਂ ਮਾਰ ਦਿਓ ਯਾਰ ਇਹ ਮੁੰਡੇ ਵਾਲੀ ਤਾੜੀਆਂ ਅੱਜ ਮਤਲਬ ਵਿਚਾਰੇ ਮੇਰੇ ਏਡੇ ਵੀਰ ਸਾਹਮਣੇ ਖੜੇ ਕਿ ਤੁਸੀਂ ਇੱਕ ਵਾਰੀ ਕਹਿ ਦਿਓ ਪੂਜਾ ਕਿਵੇਂ ਆ ਹਾਂਜੀ ਸਰ ਤੁਸੀਂ ਵੀ ਕਹੋ ਪੂਜਾ ਕਿਵੇਂ ਹੈ ਹੈ ਇਹਨਾਂ ਦੀ ਵੋਟੀਆਂ ਤਾਂ ਨਹੀਂ ਬੈਠੀਆਂ ਇੱਥੇ ਹੁਣ ਇਹ ਇਹਨਾਂ ਨੇ ਮੁੰਡਿਆਂ ਨਾਲ ਪੰਗਾ ਲੈ ਲਿਆ ਕੱਲ ਨੂੰ ਮੁੰਡੇ ਨੇ ਕੋਈ ਕੁੜੀ ਛੇੜਤੀ ਕੁੜੀ ਇਹਨਾਂ ਕੋਲ ਚਲੇਗੀ ਤੇ ਇਹਨਾਂ ਨੇ ਕਹਿਣਾ ਸਰ ਜੀ ਤੁਸੀਂ ਬੜਾ ਕਹਿੰਦੇ ਸੀ ਪੂਜਾ ਕਿਵੇਂ ਹੈ ਸੋ ਥੈਂਕ ਯੂ ਯਾ ਕੁਆਈਟ ਡੈਸ਼ਿੰਗ ਹਾਂਜੀ ਵਾਹ ਜੀ ਵਾਹ ਭੰਗੜਾ ਪਾਈਏ ਫਿਰ Put your ass on the dance floor. It's your boy, Sachin Ahuja, presenting Miss Pooja. ਰੁਕਣ ਮਿਸ ਪੂਜਾ ਜੀ